सुते पे जमीर जगाउंदा, खुद लई खड़न दे भेद सिखाउंदा, सियासतदाना दे चेहरियां उत्ते असल सच दा चानण पाउंदा, जो कहंदा है गूड़ी नींद त्यागो, समय दे रहंदे रहंदे जागो। प्रोग्राम जागो विद सांझी आवाज, तुसी देखते सुन सकते हो ऑन रेडियो सांझी आवाज। जाको विद सांझी आवाज दे श्रोतियां नूं बहुत ही प्यार भरी निघी सति श्री अकाल, ते मेरे वालों यानी कि शमा पंगू वालों इस प्रोग्राम विच तुहाडा बहुत ही निघा स्वागत। अज सब तो पहला तो प्रोग्राम कुछ टैक्नीकल प्रॉब्लम होने करके लेट शुरू करने की माफ़ी चाहते हैं, बट कई बार टैक्नीकल प्रॉब्लम इस तरह की हो जाती है कि अपने हाथ बस कुछ भी नहीं रहिंदा। सो प्रोग्राम दे विच खबरां दे उपर करांगे चर्चा, ते तुसी कॉमेंट्स राही साढ़े नाल सांझ पा सकते हो प्रोग्राम दे विच, ते नाल मेरे प्रभजोत कौर ढिल्लों जी। प्रभजोत जी बहुत बहुत स्वागत। थैंक यू, बहुत बहुत मेहरबानी ताड़ी, गुड मॉर्निंग, सत श्री अकाल, नमस्कार, आदाब सबनूं। हांजी, ते प्रभजोत जी सब तो पहला ते आपां सांझ पा लैंदे हां विक्टोरिया दियां थोड़ियां जिहियां एक दो मुख खबरां हैगियां, ते उस तो बाद फिर अपने देश पंजाब वल्ले चलांगे ते उत्थों दी गलबात करांगे। खुशी की गल विक्टोरिया वास्ते कि अज इत्थे कोई भी लोकल जिहड़ा नवा कोविड का केस नहीं आया, और दूसरी खबर इन्नी वधिया नहीं हैगी, मेलबर्न दे वैस्ट दे विच अराउंड वैस्ट तों 200 किलोमीटर की दूरी ते एक सड़ी हुई कार दे लागे पुलिस नूं एक डेड बॉडी मिली है, ते उहदे विच उन्होंने कहा कि जे किसी नूं भी कोई कुछ पता होवे ते वह जिहड़े क्राइम स्टॉपर्स नंबर हैगा उहदे उत्ते कॉल कर सकते हैं। क्राइम स्टॉपर्स का नंबर मैं दस दिंदी हाँ, 1-800-333-000, इहदे उपर जे तुहाडे कोई भी इनफॉर्मेशन होवे तो तुसी इस नंबर ते कॉल करके पुलिस नूं दस सकते हो। ते एक होर इस तरह की ही खबर, विक्टोरिया दे विच दो हफ्तियां दे विच सड़क क्रॉस करदियां होया दूसरी लेडी दी, दूसरे हफ्ते विच दूसरी ये जिहड़ी आ मौत हुई आ, 81 सालों की लेडी सी जिहड़ी रात डेंडीनोंग रोड कारनेगी दे विच पुलिस नूं जदों एंबूलेंस नूं सद्दिया गया तो उहदी उत्थे सड़क क्रॉस करदियां करके एक्सीडेंट नाल डैथ हो गई आ। ते mRNA जिहड़ा एक वैक्सीन हैगा आ उह आस्ट्रेलिया दे विच लोकली मैनुफैक्चर हो रहा, तो विक्टोरिया दे विच उहनूं एंड ऑफ दिस ईयर ट्रायल किया जाएगा, तो 150 लोग जिहड़े ने उह इहदे विच पार्टिसिपेट करनगे कि वह अपने आप नूं डोज लवाउणगे। तो चाइना ने 1 बिलियन जिहड़े डोजिज़ ने वह लगा लए ने वैक्सीन दे, तो यह दस्या जाता है कि अस्टोनिशिंग माइलस्टोन है चाइना वास्ते कि उन्होंने इन्ने लोगों ऑलरेडी जिहड़ा वैक्सीन वो लगा ली हुई है। तो हुण चलते हैं जी अपने देश वाले पंजाब वाले, जिथे खास तौर पर क्योंकि अगले साल फरवरी दे विच जिहड़ियां वो इलैक्शन होनी है, तो हुण माहौल जिहड़ा वो काफ़ी ज़्यादा गर्मा चुका है, काफ़ी कुछ वेखण नूं मिलेगा चेंजेस, पार्टीज जिहड़ियां नवें गठजोड़ ते पार्टियां दा अदल बदल, किहड़ा बंदा किहड़ी पार्टी छड्ड के किधर जा रहा। थोड़ी देर बाद इस प्रोग्राम तो बाद असीं भी अपडेट पावांगे ते तुसीं सारे जणे जरूर उस सवाल दा जवाब देना। नवजोत सिंह सिद्धू ने एक वारी फिर अपनी जिहड़ी चुप आ उह तोड़ी आ, ते दो घराणियां दे उत्ते उन्होंने नाम नहीं लिया बट दो घराणियां दे उत्ते बड़े ही तिखे उन्होंने वार जिहड़े आ उह कीते ने। हुण इस तो मैं की अंदाज़ा लगाया जा रहा जा सकता है कि एक पासे तो वो जिहड़े दो घराणे जिहड़े ने उन्होंने घराणे ही नहीं कह जा सकता उन्होंने, क्योंकि पार्टीज़ उन्होंने सिर पर चल रही, वो पार्टीज़ नू उही लीड कर रहे हैं, तो उही दो पार्टीज़ ने जिहड़ियां मेन रवायती पार्टियां जिन्हों आपां कहिंदे आ, एक दा हिस्सा नवजोत सिंह सिद्धू जी आप ने, तो ये तो जरा उन्होंने अज इन तिखे वारा तो की असी अंदाजा लगाइए कि उस पार्टी नू छड़ रहे ने तो किधर जा रहे हैं, तो तुसी ये बारे की कहना चाहोगे कि नवजोत सिंह जी की जिहड़ी चुप आ वह हुण टुटी आ ते उन्होंने की कुछ किया? बिल्कुल, काफ़ी देर तो नवजोत सिंह सिद्धू एटलीस्ट पहला तो आप जो पिछे जाइए तो जो इन्होंने अपना कैबिनेट का जोड़ा अहदा छड़िया उस तो बाद तकरीबन चुप ही रहे, उस तो बाद ट्वीट करते
ਔਰ ਟਵੀਟ ਵੀ ਉਹਨਾਂ ਦੇ ਜਿਹੜੇ ਨੇ ਉਹ ਕਿਸੇ ਨੂੰ ਨਾਮ ਲੈ ਕੇ ਉਹ ਕਦੀ ਨਹੀਂ ਸੀ ਕਰਦੇ, ਪਰ ਉਹ ਕਹਿੰਦੇ ਨੇ ਸਮਝਣੇ ਵਾਲੇ ਸਮਝ ਗਏ। ਤੋ ਹਾਂਜੀ ਸਮਝ ਬਿਲਕੁਲ ਤੇ ਸਾਰਿਆਂ ਨੂੰ ਆਉਂਦੀ ਹੈ, ਪਬਲਿਕ ਨੂੰ ਵੀ ਸਮਝ ਆਉਂਦੀ ਹੈ ਹਾਂਜੀ ਕਿ ਕਿੱਥੇ ਤੀਰ ਹਾਂਜੀ ਲੱਗ ਰਿਹਾ ਹੈਗਾ ਆ। ਖੈਰ ਹੁਣ ਹਾਂਜੀ ਵੀ ਚੁੱਪ ਸੀਗੇ, ਪਹਿਲਾਂ ਟਵੀਟ ਕਰਦੇ ਸੀਗੇ, ਟਵੀਟ ਜਿਹੜੀ ਲੜਾਈ ਸੀ ਉਹ ਵੀ ਤੁਸੀਂ ਕਹਿ ਸਕਦੇ ਹੈਗੇ ਆ ਉਹਨੂੰ, ਕਿਉਂਕਿ ਜਵਾਬ ਜੀ ਵੀ ਅੱਗੋਂ ਆ ਰਹੇ ਸੀਗੇ। ਹੁਣ ਜੀ ਜਿਹੜਾ ਹੈਗਾ ਆ ਦਿੱਲੀ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਮੀਟਿੰਗਸ ਹੋਈਆਂ ਸੀਗੀਆਂ, ਉੱਥੇ ਮੇਰਾ ਖਿਆਲ ਹਾਈਕਮਾਂਡ ਵੱਲੋਂ ਕਿਹਾ ਗਿਆ ਸੀਗਾ ਕਿ ਕੋਈ ਵੀ ਮੀਡੀਆ ਦੇ ਵਿੱਚ ਨਹੀਂ ਆਏ, ਪਰ ਉਹਨਾਂ ਦੇ ਵਿੱਚ ਅਸੀਂ ਪ੍ਰਗਟ ਸਿੰਘ ਦਾ ਕਹਿ ਸਕਦੇ ਹਾਂ, ਨਾਮ ਲੈ ਸਕਦੇ ਹਾਂ ਕਿ ਪ੍ਰਗਟ ਸਿੰਘ ਜਿਹੜਾ ਹੈ ਉਹਨੇ ਫਿਰ ਵੀ ਪ੍ਰੈਸ ਕਾਨਫਰੰਸ ਕੀਤੀਆਂ ਸੀਗੀਆਂ ਜੋ ਉਹਦੇ ਉੱਤੇ ਹਾਂਜੀ ਉਂਗਲਾਂ ਉੱਠਦੀਆਂ ਸੀ, ਉਹਨੇ ਕਲੀਅਰ ਕੀਤਾ ਸੀ। ਦੂਸਰੇ ਬੰਨੇ ਜੀ ਨਵਜੋਤ ਸਿੰਘ ਸਿੱਧੂ ਕੱਲ ਫਿਰ ਚੁੱਪ ਜਿਹੜੀ ਉਹਨਾਂ ਨੇ ਤੋੜੀ ਹੈਗੀ ਆ, ਔਰ ਉਹਨਾਂ ਨੇ ਬੜੇ ਤਿੱਖੇ ਵਾਰ ਕੀਤੇ ਆ। ਉਹ ਕਹਿੰਦਾ ਮੈਨੂੰ ਕਿਸੇ ਅਹੁਦੇ ਦੀ ਜ਼ਰੂਰਤ ਨਹੀਂ ਹੈਗੀ, ਵੀ ਮੈਂ ਹਾਂਜੀ ਅਹੁਦੇ ਸਾਰੇ ਬਿਲਕੁਲ ਛੱਡੇ ਵੀ ਨੇ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਇਹਦੀ ਵਾਈਫ ਨੂੰ ਵੀ ਚੇਅਰਮੈਨ ਦੀ ਆਫਰ ਹੋਈ ਸੀ, ਬੇਟੇ ਨੂੰ ਵੀ ਹੋਈ ਸੀ, ਉਹਨਾਂ ਨੇ ਉਹ ਵੀ ਦੋ ਛੱਡੇ ਸੀਗੇ। ਹੁਣ ਹਾਂਜੀ ਜਿੰਨੇ ਤਿੱਖੇ ਵਾਰ ਕੀਤੇ ਨੇ, ਜੋ ਸੋਸ਼ਲ ਮੀਡੀਆ ਤੇ ਆ ਵੀ ਰਿਹਾ ਹੈਗਾ ਕਿ ਕੀ ਨਵਜੋਤ ਸਿੰਘ ਸਿੱਧੂ ਨੂੰ ਕੋਈ ਵੱਡੀ ਪਾਰਟੀ ਆਫਰ ਕਿਸੇ ਪਾਰਟੀ ਵੱਲੋਂ ਹੋਈ ਹੈ, ਔਰ ਇੱਕ ਇਹ ਸੀਗਾ ਕਿ ਕਿਸੇ ਨੇ ਪਾਇਆ ਹੋਇਆ ਸੀਗਾ, ਕਿਉਂਕਿ ਜਿਹੜੇ ਕੁਛ ਇੱਕ ਲੋਕ ਜਿਹੜੇ ਨੇ ਬਹੁਤ ਬਰੀਕੀ ਨਾਲ ਇਹਨਾਂ ਚੀਜ਼ਾਂ ਨੂੰ ਵੀ ਦੇਖਦੇ ਨੇ, ਔਰ ਉਹਦੇ ਨੀਚੇ ਇੱਕ ਹਾਂਜੀ ਅਖਬਾਰ ਦੇ ਐਡੀਟਰ ਸੀ, ਉਹਨਾਂ ਨੇ ਵੀ ਇੱਕ ਕਮੈਂਟ ਕੀਤਾ ਸੀਗਾ ਕਿ ਠੀਕ ਪਕੜਾ। ਮੈਨੂੰ ਵੀ ਕੁਛ ਹਾਂ ਉਹ ਚੀਜ਼ ਸੀਗੀ ਲੱਗੀ, ਮੈਂ ਵੀ ਕਮੈਂਟ ਕੀਤੀ, ਮਤਲਬ ਯੈਸ ਜਿਹੜੀ ਸੀਗੀ। ਹੁਣ ਉਹ ਲੋਕ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਜਿਹੜੇ ਇੰਨਾ ਜ਼ਿਆਦਾ ਤਿੱਖਾ ਵਾਰ, ਇੰਨਾ ਜ਼ਿਆਦਾ ਖੁੱਲ੍ਹ ਕੇ ਬੋਲਣਾ, ਖੈਰ ਖੁੱਲ੍ਹ ਕੇ ਬੋਲਣਾ ਤਾਂ ਉਹਨਾਂ ਦਾ ਇੱਕ ਹੈ, ਨਾਮ ਉਹਨਾਂ ਨੇ ਕਿਸੇ ਹਾਂਜੀ ਦਾ ਨਹੀਂ ਲਿਆ, ਦੋਨਾਂ ਘਰਾਣਿਆਂ ਦੇ ਉੱਤੇ ਉਹਨਾਂ ਨੇ ਕੀਤਾ। ਜਿਹੜੀ ਆ ਰਹੀ ਹੈ ਕਿ ਹੋ ਸਕਦਾ ਕੇਜਰੀਵਾਲ ਨੇ ਕਿਹਾ ਕਿ ਸਿੱਖ ਚਿਹਰਾ ਹੋਏਗਾ ਪੰਜਾਬ ਬਿਲਕੁਲ ਦਾ ਚੀਫ ਮਿਨਿਸਟਰ, ਆਮ ਆਦਮੀ ਪਾਰਟੀ ਦਾ। ਹੁਣ ਲੋਕਾਂ ਨੇ ਇਹ ਕਿਆਸ ਲਿਆਈਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਨਵਜੋਤ ਸਿੰਘ ਸਿੱਧੂ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਾਵੇ, ਜਦਕਿ ਨਵਜੋਤ ਸਿੰਘ ਸਿੱਧੂ ਪਹਿਲਾਂ ਕਹਿ ਰਿਹਾ ਸੀਗਾ ਕਿ ਮੈਂ ਕਿਤੇ ਨਹੀਂ ਜਾਵਾਂਗਾ। ਪਰ ਦੇਖੋ ਜੇ ਆਫਰ ਮੇਰੇ ਹੁੰਦੀ ਹੈਗੀ ਆ ਜਾਂ ਉਹਨੂੰ ਇਹ ਲੱਗਦਾ ਕਿ ਮੈਂ ਆਜ਼ਾਦ ਆਪਣੇ ਹਿਸਾਬ ਦੇ ਨਾਲ ਆਪਣੇ ਢੰਗ ਤਰੀਕਿਆਂ ਦੇ ਨਾਲ ਕੰਮ ਕਰ ਸਕਦਾ, ਜੇ ਉਹ ਚਲਾ ਵੀ ਜਾਂਦਾ ਬਿਲਕੁਲ ਹੈਗਾ ਆ ਤੇ ਕੋਈ ਉਹਦੇ ਵਿੱਚ, ਮੈਨੂੰ ਨਹੀਂ ਲੱਗਦਾ ਹੈ ਕਿ ਕੋਈ ਹਾਂਜੀ ਗਲਤ ਵੀ ਹੋਏਗਾ। ਜੇ ਪੰਜਾਬ ਦੇ ਲਈ ਕੁਛ ਹੋ ਸਕਦਾ ਹੋਵੇ ਤਾਂ, ਜੇ ਉਹ ਪੰਜਾਬ ਦੇ ਲਈ ਕੁਛ ਕਰਨਾ ਚਾਹੁੰਦਾ ਹੈ, ਜੇ ਉਹ ਪੰਜਾਬ ਨੂੰ ਬਚਾਉਣਾ ਚਾਹੁੰਦਾ ਜਾਂ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦਾ, ਕਿਉਂਕਿ ਉਹਦਾ ਇੱਕੋ ਹੀ ਮਕਸਦ, ਜੋ ਉਹ ਉਹਦਾ ਬੋਲਦਾ ਉਹ ਮੁੱਦਿਆਂ ਦੀ ਗੱਲ ਕਰਦਾ, ਉਹ ਪ੍ਰੋਬਲਮਸ ਨੂੰ ਸੋਲਵ ਕਰਨ ਦੇ ਹੱਲ ਦਿੰਦਾ। ਉਹ ਹੁਣ ਦੂਸਰੇ ਦੇ ਅੰਡਰ ਰਹਿ ਕੇ ਜਿਸ ਤਰ੍ਹਾਂ ਇਹਨੇ ਬਹੁਤ ਸਾਰੀਆਂ ਪਾਲਿਸੀਜ਼ ਬਣਾਈਆਂ ਸੀਗੀਆਂ ਮਾਫੀਏ ਦੀਆਂ ਕਿ ਇਹਨੂੰ ਇੱਦਾਂ ਕਰ ਸਕਦੇ, ਸੋਰਸ ਆਫ ਇਨਕਮ ਇੱਦਾਂ ਵੱਧ ਸਕਦਾ ਹੈਗਾ, ਉਹ ਕਿਸੇ ਵੀ ਉਹ ਤੇ ਰੱਦੀ ਦੀ ਟੋਕਰੀ ਦੇ ਵਿੱਚ ਪਾ ਦਿੱਤੀਆਂ ਐਜ਼ ਯੂਜੁਅਲ, ਕਿ ਅਸੀਂ ਢੰਗ ਦਾ ਕੰਮ ਕਰਨ ਵਾਸਤੇ ਸਾਡਾ ਸਿਸਟਮ ਤਿਆਰ ਹੀ ਨਹੀਂ ਹੁੰਦਾ ਹੈਗਾ। ਹੁਣ ਜੇ ਉਹ ਇਸੇ ਸਰਕਾਰ ਦੇ ਵਿੱਚ ਰਹਿੰਦਾ ਹੈਗਾ ਆ ਤੇ ਉਹਨੂੰ ਫਿਰ ਉਹੀ ਸਮੱਸਿਆ ਆਏਗੀ, ਉਹਨੂੰ ਕੰਮ ਆਪਣੇ ਤਰੀਕੇ ਦੇ ਨਾਲ ਕਰਨ ਨਹੀਂ ਦਿੱਤਾ ਜਾਏਗਾ, ਕਿਉਂਕਿ ਇੱਕ ਸਿਸਟਮ ਜਿਹੜਾ ਬਣਿਆ ਹੋਇਆ ਉਹ ਇੰਨਾ ਕਰਪਟ ਹੈ ਕਿ ਉਹਦੇ ਵਿੱਚ ਕੁਛ ਵੀ ਉਹ ਆਪਣੀ ਮਰਜ਼ੀ ਦੇ ਨਾਲ ਨਾ ਉਹ ਸੁਧਾਰ ਕਰ ਸਕਦਾ, ਨਾ ਉਹ ਪਾਲਿਸੀਜ਼ ਨੂੰ ਇੰਪਲੀਮੈਂਟ ਕਰ ਸਕਦਾ, ਉਹ ਕੁਛ ਵੀ ਨਹੀਂ ਕਰ ਸਕਦਾ। ਜੇ ਉਹ ਮੁੱਖ ਮੰਤਰੀ ਵੀ ਕਾਂਗਰਸ ਦੇ ਵਿੱਚ ਬਣ ਜਾਂਦਾ ਆ ਗੱਲ ਤੇ ਫਿਰ ਉੱਥੇ ਹੀ ਹੈਗੀ ਆ ਕਿ ਹਾਂਜੀ ਉਹ ਬਿਲਕੁਲ ਕੰਮ ਨਹੀਂ ਕਰ ਪਾਏਗਾ ਆਪਣੇ ਢੰਗ ਤਰੀਕੇ ਨਾਲ, ਹਾਂਜੀ ਹੋ ਸਕਦਾ ਹੈ। ਤੇ ਜੇ ਉਹ ਪੰਜਾਬ ਦੇ ਭਲੇ ਲਈ ਉਹ ਕੁਛ ਕਰਨਾ ਚਾਹੁੰਦਾ, ਜੇ ਉਹ ਚਲੇ ਵੀ ਜਾਂਦਾ, ਮੈਨੂੰ ਲੱਗਦਾ ਹੈਗਾ ਕਿ ਜਿੰਨੀ ਸੋਸ਼ਲ ਮੀਡੀਆ ਦੇ ਉੱਤੇ ਲੋਕ ਵੀ ਸਪੋਰਟ ਕਰ ਰਹੇ ਨੇ ਔਰ ਲੋਕ ਬਾਰ ਬਾਰ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਜੁਆਇਨ ਕਰੋ, ਆਮ ਆਦਮੀ ਪਾਰਟੀ ਜੁਆਇਨ ਕਰੋ, ਜਾਂ ਆਪਣਾ ਕੋਈ ਜਿਹੜਾ ਗਰੁੱਪ ਹੈ ਉਹਨੂੰ ਬਣਾਓ, ਤੇ ਹੁਣ ਦੇਖੋ ਕੀ ਬਣਦਾ ਹੈਗਾ। ਪ੍ਰਭਜੋਤ ਜੀ, ਮੈਂ ਇੱਕ ਗੱਲ ਇਹ ਵੀ ਮੈਂ ਸੋਚਣ ਵਾਲੀ ਹਾਂ ਕਿ ਆਮ ਆਦਮੀ ਪਾਰਟੀ ਨੇ ਪਿਛਲੀ ਵਾਰੀ ਜੋ ਗਲਤੀ ਕੀਤੀ ਕਿ ਉਹ ਚੀਫ ਮਿਨਿਸਟਰ ਦਾ ਚਿਹਰਾ ਨਹੀਂ ਦੇ ਸਕੇ, ਔਰ ਹੁਣ ਵੀ ਜਿਹੜਾ ਸਮਾਂ ਬਹੁਤ ਜ਼ਿਆਦਾ ਨਹੀਂ ਰਹਿ ਗਿਆ। ਇਹ ਤੁਸੀਂ ਅਸੀਂ ਅੰਦਾਜ਼ੇ ਲਗਾ ਰਹੇ ਹਾਂ ਦੋ ਪ੍ਰੈਸ ਕਾਨਫਰੰਸਿਸ ਕਿ ਜਦੋਂ ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਆਉਂਦਾ ਅਤੇ ਉਹਨੇ ਜੋ ਬਿਆਨਬਾਜ਼ੀ ਕੀਤੀ,
ਜੋ ਉਹਨੇ ਕਿਹਾ ਕਿ ਹਾਂ ਅਸੀਂ ਮਤਲਬ ਕਿ ਸਿੱਖ ਚਿਹਰਾ ਹੋਏਗਾ ਔਰ ਪੰਜਾਬ ਨੂੰ ਉਹਦੇ 'ਤੇ ਮਾਣ ਹੋਵੇਗਾ, ਮਾਣ ਹੋਵੇਗਾ ਕਿਉਂਕਿ ਉਹਨੂੰ ਪਤਾ ਹੈ, ਲੋਕ ਅੰਦਾਜ਼ੇ ਲਗਾ ਰਹੇ ਨੇ ਕਿ ਉਹ ਨਵਜੋਤ ਸਿੰਘ ਸਿੱਧੂ ਹੀ ਹੋਵੇਗਾ। ਅਤੇ ਉਸੇ ਵੇਲੇ ਹੀ ਸੇਮ ਟਾਈਮ 'ਤੇ ਨਵਜੋਤ ਸਿੰਘ ਸਿੱਧੂ ਨੇ ਆਪਣੀ ਜਿਹੜੀ ਚੁੱਪ ਆ ਉਹ ਤੋੜ ਦਿੱਤੀ ਆ। ਇਹ ਦੋ ਚੀਜ਼ਾਂ ਜਿਹੜੀਆਂ ਆਪਸ ਵਿੱਚ ਕਾਫੀ ਮੇਲ ਖਾਂਦੀਆਂ, ਅਤੇ ਮੈਨੂੰ ਲੱਗਦਾ ਕਿ ਬਹੁਤ ਜਲਦੀ ਜਿਹੜਾ ਇਹ ਅਨਾਊਂਸਮੈਂਟ ਹੋਵੇਗੀ ਕਿ ਨਵਜੋਤ ਸਿੰਘ ਸਿੱਧੂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਬਿਲਕੁਲ, ਦੇਖੋ ਜਿਹੜੇ ਲੋਕ ਨੇ ਇਸ ਵੇਲੇ ਸਿਸਟਮ ਤੋਂ ਬਹੁਤ ਪਰੇਸ਼ਾਨ ਨੇ। ਜੇ ਕਰਪਸ਼ਨ ਹੈ ਤੇ ਉਹ ਚਰਮ ਸੀਮਾ ਦੇ ਉੱਤੇ ਹੈ, ਕੋਈ ਵੀ ਕੰਮ ਨਹੀਂ ਹੋ ਰਿਹਾ ਪੈਸੇ ਦੇ ਬਗੈਰ, ਜਾਂ ਸਿਫਾਰਿਸ਼ ਦੇ ਨਾਲ ਵੀ ਪੈਸਾ ਚਾਹੀਦਾ ਤਕਰੀਬਨ। ਬਿਲਕੁਲ, ਕਿਉਂ ਅਸੀਂ ਜਦੋਂ ਟੈਕਸ ਦਿੰਦੇ ਪੁੱਛ ਦਿੰਦੇ ਹਾਂ ਉਹ ਕਿਉਂ ਨਹੀਂ ਹੁੰਦਾ ਹੈਗਾ, ਟੈਕਸ ਇੰਨੇ ਜ਼ਿਆਦਾ ਨੇ, ਮਹਿੰਗਾਈ ਦੀ ਮਾਰ ਦੇ ਨਾਲ ਲੋਕ ਤੇ ਮਰ ਹੀ ਰਹੇ ਨੇ, ਉੱਤੋਂ ਇਹਨਾਂ ਨੇ ਟੈਕਸ ਲਗਾ ਲਗਾ ਕੇ ਲੋਕਾਂ ਦਾ ਬੁਰਾ ਹਾਲ ਕੀਤਾ ਹੋਇਆ ਹੈ। ਇਹ ਆਮਦਨ ਜਿਹੜੀ ਆ ਤੁਹਾਡੇ ਸੋਰਸ ਹੈਗੇ ਨੇ, ਕੇਬਲ ਮਾਫੀਆ ਨੂੰ ਤੁਸੀਂ ਹੈਂਡਲ ਕਰੋ, ਟਰਾਂਸਪੋਰਟ ਹੈ, ਹੁਣ ਟਰਾਂਸਪੋਰਟ ਦਾ ਉਹਨਾਂ ਨੇ ਕੱਲ ਕਿਹਾ ਸੀਗਾ ਕਿਉਂ ਜਾਂਦੀਆਂ ਨੇ ਪ੍ਰਾਈਵੇਟ ਬੱਸਿਸ ਜਿਹੜੀਆਂ ਨੇ ਉਹ ਸਕਸੈਸਫੁਲ ਰਹਿੰਦੀਆਂ ਨੇ, ਤੇ ਜਿਹੜੀਆਂ ਸਰਕਾਰ ਦੀ ਨੇ ਉਹ ਕਿਉਂ ਨਹੀਂ ਸਕਸੈਸਫੁਲ ਹੁੰਦੀਆਂ, ਉਹਦੀ ਇਨਕਮ ਕਿਉਂ ਨਹੀਂ ਆਉਂਦੀ ਹੈਗੀ। ਬਿਲਕੁਲ ਜੀ, ਹਾਂਜੀ, ਨਵਜੋਤ ਸਿੰਘ ਸਿੱਧੂ ਨੇ ਬਹੁਤ ਸਾਰੇ ਜਿਹੜੇ ਫੈਕਟਸ ਨੇ ਉਹ ਕੱਢ ਕੇ ਟੇਬਲ ਦੇ ਉੱਪਰ ਰੱਖੇ ਆ, ਜਨਤਾ ਦੇ ਸਾਹਮਣੇ ਰੱਖੇ ਆ, ਔਰ ਇੱਕ ਜਿਹੜਾ ਉਸਨੇ ਸੋਲਿਊਸ਼ਨ ਦਿੱਤਾ ਕਿ ਪੰਜਾਬ ਵਾਸਤੇ ਕੀ ਹੋ ਸਕਦਾ ਹੈ। ਬਾਕੀ ਪਾਰਟੀਜ਼ ਜਿਹੜੀਆਂ ਉਹ ਕਹਿੰਦੀਆਂ ਅਸੀਂ ਜਨਤਾ ਨੂੰ ਆ ਫ੍ਰੀ ਦੇ ਵਿੱਚ ਦੇ ਦੇਵਾਂਗੇ, ਅਸੀਂ ਆ ਕਰ ਦਿਆਂਗੇ, ਕਿਸ ਤਰ੍ਹਾਂ ਕਰ ਦਿਆਂਗੇ ਉਹ ਦੱਸਦੇ ਨਹੀਂ ਕਿ ਉਹਨਾਂ ਨੇ ਉਹ ਕਿਸ ਤਰ੍ਹਾਂ ਕਰ ਦੇਣਾ। ਜਿਸ ਤਰ੍ਹਾਂ ਕਿ ਪਿਛਲੀ ਵਾਰੀ ਕਾਂਗਰਸ ਨੇ ਕਿਹਾ ਕਿ ਅਸੀਂ ਘਰ ਘਰ ਨੌਕਰੀ ਦੇ ਦਿਆਂਗੇ, ਕਿੱਥੋਂ ਦੇ ਦਿਓਗੇ? ਲੋਕਾਂ ਨੂੰ ਉਹ ਇਹ ਸਵਾਲ ਉਦੋਂ ਕਰ ਲੈਣਾ ਚਾਹੀਦਾ ਸੀ ਤੇ ਚੰਗੇ ਰਹਿੰਦੇ, ਕਿ ਜੇ ਇਹ ਸਵਾਲ ਕਰਦੇ ਕਿ ਕਿੱਥੋਂ ਦਵੋਗੇ ਨੌਕਰੀਆਂ, ਕੀ ਤੁਸੀਂ ਆਪਣੇ ਘਰੋਂ ਦੇ ਦਿਓਗੇ? ਕੀ ਕੈਪਟਨ ਨੇ ਆਪਣੇ ਮੁਹੱਲੇ ਦੇ ਆਲੇ ਦੁਆਲੇ ਲੋਕਾਂ ਨੂੰ ਖੜੇ ਕਰ ਲੈਣਾ ਸੀ? ਇੰਨੀ ਮਤਲਬ ਕਿ ਉਹਨੇ ਜਿਹੜੀ ਜੋਬ ਹੈਗੀ ਸੀ ਇੰਪਲੋਇਮੈਂਟ, ਉਹ ਆਪਣੀ ਪਰਸਨਲ ਕਿਸੇ ਉਹਨੇ ਮੈਂ ਬਿਜ਼ਨਸ ਦੇ ਵਿੱਚ ਲੋਕਾਂ ਨੂੰ ਇੰਨੀਆਂ ਜੋਬਸ ਦੇ ਦੇਣੀਆਂ ਸੀ, ਕਿ ਸਰਕਾਰੀ ਜੋਬਾਂ ਇੰਨੀਆਂ ਵੱਧ ਜਾਣੀਆਂ ਸੀ, ਕਿ ਉਹਨੇ ਫੈਕਟਰੀਆਂ ਲੈ ਕੇ ਆਉਣੀਆਂ ਸੀ, ਕਿਹੜੀ ਇੰਡਸਟਰੀ ਸੀ ਜਿਹੜੀ ਪੰਜਾਬ ਦੇ ਵਿੱਚ ਲੈ ਕੇ ਆਉਣੀ ਸੀ ਜਿਹਦੇ ਨਾਲ ਘਰ ਘਰ ਨੌਕਰੀਆਂ ਮਿਲਣੀਆਂ ਸੀ? ਸੋ ਇਹ ਸਵਾਲ ਉਦੋਂ ਕਰ ਲੈਣੇ ਚਾਹੀਦੇ ਸੀ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਕੁਛ ਇੱਕ ਇਹੋ ਜਿਹਾ ਕਮੈਂਟ ਵੀ ਕਰਦੇ ਨੇ, ਪਰ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਰੋਡ ਮੈਪ ਬਣਾ ਕੇ, ਬਲੂ ਪ੍ਰਿੰਟ ਬਣਾ ਕੇ ਪ੍ਰੋਬਲਮ ਦੱਸਦਾ ਹੈਗਾ ਔਰ ਉਹਦਾ ਸਲੂਸ਼ਨ ਦੱਸਦਾ ਹੈਗਾ ਜੀ, ਮੇਰਾ ਖਿਆਲ ਆ ਕਿ ਇੰਨੇ ਸਾਲ ਅਸੀਂ ਜੇ ਸਾਰਾ ਕੁਛ ਕੀਤਾ ਹੈ ਤੇ ਜੇ ਇਹਨਾਂ ਲੋਕਾਂ ਦਾ ਵੀ ਅਸੀਂ ਦੇਖ ਲਈਏ, ਸਾਡੇ ਕੋਲ ਤੇ ਗਵਾਉਣ ਜੋਗਾ ਜੋ ਹੁਣ ਹੈਗਾ ਉਹ ਹੈ ਹੀ ਆ, ਜੇ ਇਹਨਾਂ ਦੇ ਕੋਲ ਵੀ ਗਵਾਚਣਾ ਤੇ ਉਹਨਾਂ ਦੇ ਕੋਲ ਵੀ ਗਵਾਚਣਾ, ਜੇ ਹੋ ਸਕਦਾ ਹੈ ਕਿ ਜਿਸ ਹਿਸਾਬ ਦੇ ਨਾਲ ਉਹ ਕੰਮ ਕਰਨਾ ਚਾਹੁੰਦਾ ਹੈਗਾ ਤੇ ਬੈਟਰਮੈਂਟ ਲਈ ਵੀ ਹੋ ਸਕਦਾ ਹੈ। ਬਿਲਕੁਲ, ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਉੱਪਰ ਹਮੇਸ਼ਾ ਹੀ ਇਹ ਦੋਸ਼ ਜਿਹੜਾ ਲੱਗਦਾ ਉਹ ਜਨਤਾ ਵੱਲੋਂ ਇਹ ਲੱਗਦਾ ਕਿ ਉਹ ਪਾਰਟੀਜ਼ ਉਹਨੇ ਬਹੁਤ ਚੇਂਜ ਕੀਤੀਆਂ। ਪਾਰਟੀਜ਼ ਇਨਸਾਨ ਜਿਹੜਾ ਬੰਦਾ ਪੋਲਿਟਿਕਸ ਵਿੱਚ ਰਹਿ ਕੇ ਕੰਮ ਕਰਨਾ ਚਾਹੁੰਦਾ ਆ ਉਹ ਪਾਰਟੀਜ਼ ਹੀ ਚੇਂਜ ਕਰੂਗਾ, ਕਿ ਇੱਕ ਪਾਰਟੀ 'ਚ ਗਿਆ ਅਤੇ ਉਹਨੇ ਵੇਖਿਆ ਕਿ ਇਹ ਵੀ ਪਾਰਟੀ ਜਿਹੜੀ ਆ ਉਹ ਨਕਾਰਾ ਆ, ਇਹਨੇ ਕੁਛ ਕਰਨਾ ਨਹੀਂ, ਇਹ ਸਿਰਫ ਅਤੇ ਸਿਰਫ ਆਪਣੇ ਵਾਸਤੇ ਹੀ, ਇਹਦੇ ਜਿਹੜੇ ਨੇਤਾ ਨੇ ਸਿਰਫ ਆਪਣਾ ਘਰ ਪੂਰਨਾ ਚਾਹੁੰਦੇ ਆ। ਦੂਸਰੀ ਪਾਰਟੀ 'ਚ ਗਿਆ, ਦੂਸਰੀ ਵਿੱਚ ਵੀ ਉਹਨੂੰ ਇਹੋ ਕੁਛ ਮਿਲਿਆ, ਅਤੇ ਫਿਰ ਉਹ ਇਕੱਲਾ ਵਿਚਾਰਾ ਉਹ ਕੀ ਕਰੇ? ਫਿਰ ਉਹ ਪਾਰਟੀਆਂ ਹੀ ਬਦਲੇਗਾ। ਦੇਖੋ ਇਹਨਾਂ ਦੇ ਵਿੱਚ ਕੋਈ ਐਸਾ ਲੱਗਦਾ ਨਹੀਂ ਹੈਗਾ ਕੋਈ ਐਸਾ ਨਹੀਂ ਹੈਗਾ ਜਿਹਨੇ ਪਾਰਟੀਆਂ ਨਹੀਂ ਚੇਂਜ ਕੀਤੀਆਂ ਹੈਗੀਆਂ। ਜੇ ਅਸੀਂ ਜਿਹੜੇ ਸਾਡੇ ਸਾਬਕਾ ਚੀਫ ਮਿਨਿਸਟਰ ਨੇ ਬਾਦਲ ਸਾਹਿਬ, ਉਹਨਾਂ ਨੇ ਵੀ ਪਾਰਟੀ ਚੇਂਜ ਕੀਤੀ ਆ। ਜੇ ਅਸੀਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ, ਉਹਨਾਂ ਨੇ ਵੀ ਚੇਂਜ ਕੀਤੀ ਹੈਗੀ ਆ, ਹਨਾ। ਜੇ ਹੁਣ ਇਹ ਕਹਿੰਦੇ ਨੇ ਕਿ ਇੰਨੀ ਜਲਦੀ ਨਹੀਂ ਆ ਸਕਦਾ ਚੀਫ ਮਿਨਿਸਟਰ ਦਾ, ਉਹਦਾ ਨੰਬਰ ਨਹੀਂ ਆ ਸਕਦਾ ਜਾਂ ਉਹ ਬਾਹਰੋਂ ਆਇਆ ਹੋਇਆ, ਤੇ ਉਹ ਜਿਹੜੀ ਸੀਗੀ ਉਹ ਚੀਜ਼ ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੇ ਵੀ ਅਪਲਾਈ ਹੁੰਦੀ ਸੀਗੀ, ਅਪਲਾਈ ਹੁੰਦੀ। ਹਾਂਜੀ, ਇਹ ਨਹੀਂ ਹੈਗਾ ਐਕਚੁਅਲੀ। ਜੋ ਮੇਰੀ ਮੈਨੂੰ ਲੱਗਦਾ ਹੈਗਾ ਕਿ ਉਹ ਇੱਕ ਤੇ ਓਨੈਸਟੀ ਦੇ ਉੱਤੇ, ਤੇ ਉਹਦੇ ਤੁਸੀਂ ਕੋਈ ਵੀ ਬੰਦਾ ਸ਼ੱਕ ਨਹੀਂ ਕਰਦਾ ਹੈਗਾ, ਓਨੈਸਟ ਹੈਗਾ ਆ, ਔਰ ਇੱਕ ਇੰਟੈਲੀਜੈਂਟ ਹੈ, ਇੰਟਲੈਕਚੁਅਲ ਹੈ, ਉਹ ਹਰ ਇੱਕ ਚੀਜ਼ 'ਚ ਉਹਦੀ ਪਕੜ ਵੀ ਹੈ। ਜ਼ਿਆਦਾ ਕਰਕੇ ਲੋਕਾਂ ਨੂੰ ਇਹ ਸਮੱਸਿਆ ਆਉਂਦੀ ਕਿ ਜੇ ਇਹ ਆਉਂਦਾ ਆ, ਜੇ ਨਵਜੋਤ ਸਿੰਘ ਸਿੱਧੂ ਆਉਂਦਾ,
ਇਹਨੇ ਜਿਸ ਤਰ੍ਹਾਂ ਉਹਨੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਲੋਕਲ ਬਾਡੀਜ਼ ਦਾ ਜਦੋਂ ਮਿਨਿਸਟਰ ਸੀਗਾ, ਤੇ ਉਹ ਸਮੱਸਿਆ ਲੋਕਾਂ ਨੂੰ ਬਹੁਤ ਆਉਣੀ ਕਿਉਂਕਿ ਕਰਪਸ਼ਨ ਬੜੀ ਆ। ਜੇ ਇਹ ਆਉਂਦਾ ਇਹਨੇ ਕਰਪਸ਼ਨ ਨੂੰ ਤੇ ਇਹਨੇ ਖਿੱਚਣਾ ਹੈਗਾ ਆ, ਤੇ ਉਹ ਸਮੱਸਿਆ ਜਿਹੜੀ ਹੈ ਉਹ ਸਿਆਸੀ ਲੋਕਾਂ ਨੂੰ ਵੀ ਹੈ, ਪ੍ਰਸ਼ਾਸਨ ਨੂੰ ਵੀ ਹੈ, ਇਹਦੇ ਚ ਕੋਈ ਦੋ ਰਾਏ ਨਹੀਂ ਹੈਗੀ। ਸਭ ਨੂੰ ਸਮੱਸਿਆ ਆਉਣੀ, ਜਿਹੜਾ ਜਿਹੜੇ ਰਿਸ਼ਵਤ ਦੇ ਕੇ ਗਲਤ ਕੰਮ ਕਰਦੇ ਨੇ ਜਾਂ ਇਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ ਨੇ, ਉਹਨਾਂ ਵਾਸਤੇ ਨਵਜੋਤ ਸਿੰਘ ਸਿੱਧੂ ਜਿਹੜਾ ਉਹ ਮੁਸੀਬਤ ਬਣ ਕੇ ਹੀ ਆਏਗਾ। ਜਿਹੜੇ ਲੋਕ ਬਾਕੀ ਰੋਂਦੇ ਨੇ ਉਹਨਾਂ ਵਾਸਤੇ ਉਹ ਬੈਸਟ ਪਏਗਾ, ਪੰਜਾਬ ਵਾਸਤੇ ਉਹ ਬੈਸਟ ਹੋ ਸਕਦਾ ਹੈ। ਜੀ ਪ੍ਰਭਜੋਤ ਜੀ, ਅਸੀਂ ਇਹ ਗੱਲ ਕਰ ਰਹੇ ਹਾਂ ਨਵਜੋਤ ਸਿੰਘ ਸਿੱਧੂ ਦੀ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਵਿੱਚ ਜਿਹੜਾ ਹੁਣ ਕੁੰਵਰ ਪ੍ਰਤਾਪ ਸਿੰਘ ਦੀ ਐਂਟਰੀ ਹੋਈ ਆ, ਤੁਹਾਨੂੰ ਲੱਗਦਾ ਵੀ ਇਹ ਵੀ ਕਿਤੇ ਨਾ ਕਿਤੇ ਆਪਸ ਵਿੱਚ ਲੜੀ ਜੁੜਦੀ ਹੈ ਕਿ ਪਹਿਲੇ ਕੁੰਵਰ ਪ੍ਰਤਾਪ ਸਿੰਘ ਦੀ ਐਂਟਰੀ ਹੋਈ ਆ ਆਮ ਆਦਮੀ ਪਾਰਟੀ ਵਿੱਚ, ਤੇ ਹੁਣ ਜਿਹੜਾ ਨਵਜੋਤ ਸਿੰਘ ਸਿੱਧੂ ਵੀ ਉੱਥੇ ਜੁਆਇਨ ਕਰ ਲੈਣਗੇ ਜਲਦੀ? ਦੇਖੋ ਇਹ ਪੋਲਿਟਿਕਸ ਹੈ, ਇਹ ਜਿੰਨੀ ਦੇਰ ਤੱਕ ਚਲੇ ਨਹੀਂ ਜਾਂਦੇ ਜਾਂ ਜਿੰਨੀ ਦੇਰ ਤੱਕ ਨਹੀਂ ਜਾਂਦੇ ਉਨੀ ਦੇਰ ਤੱਕ ਬਹੁਤ ਕਿਆਸ ਰਿਆਈਆਂ ਹੁੰਦੀਆਂ। ਕਿਉਂਕਿ ਮੈਂ ਕੱਲ ਜਦੋਂ ਇਹਨਾਂ ਨੇ ਕੰਵਰ ਪ੍ਰਤਾਪ ਸਿੰਘ ਦੀ ਸੀਗੀ ਐਂਟਰੀ ਕਿ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਨਾਲ ਦੀ ਨਾਲ ਹੀ ਆ ਰਿਹਾ ਸੀਗਾ ਕਿ ਪ੍ਰਗਟ ਸਿੰਘ ਵੀ ਜੁਆਇਨ ਕਰ ਰਿਹਾ ਹੈਗੇ, ਅੱਜ ਜਾਂ ਕੱਲ ਪ੍ਰਗਟ ਸਿੰਘ ਵੀ ਜੁਆਇਨ ਕਰ ਰਹੇ ਨੇ। ਹੁਣ ਇਹ ਕਿਆਸ ਰਿਆਈਆਂ ਨੇ ਕਿਉਂਕਿ ਲੋਕ ਵੀ ਤੰਦਾਂ ਜੋੜਦੇ ਨੇ ਕਿਤੇ ਨਾ ਕਿਤੇ, ਔਰ ਸੋਸ਼ਲ ਮੀਡੀਆ ਦੇ ਉੱਤੇ ਨਾਲ ਦੀ ਨਾਲ ਚੀਜ਼ਾਂ ਜਿਹੜੀਆਂ ਨੇ ਉਹ ਕਿਆਸ ਰਿਆਈਆਂ ਲਗਾ ਲਓ ਜਾਂ ਅੰਦਾਜ਼ੇ ਲਗਾ ਲਓ ਜਾਂ ਜਿਹੜੇ ਸੋਚ ਹੈਗੀ ਉਹ ਸੋਚਦੇ ਨੇ ਕਿ ਇਹ ਵੀ ਹੋ ਸਕਦਾ ਹੈਗਾ, ਬੈਟਰਮੈਂਟਲੀ ਵੀ ਲੋਕ ਦੇਖ ਰਹੇ ਨੇ ਕਿ ਕੀ ਆਏਗਾ ਕੀ ਨਹੀਂ ਆਏਗਾ, ਤੇ ਜਿਹੜੇ ਬਰੀਕੀ ਦੇ ਨਾਲ ਜਾਂ ਤੇ ਪੰਜਾਬ ਲਈ ਸੁਹਿਰਦ ਨੇ ਪੰਜਾਬ ਲਈ ਇਮਾਨਦਾਰ ਨੇ ਉਹ ਵੀ ਲੋਕ ਜਿਹੜੇ ਬਹੁਤ ਸਾਰੀਆਂ ਚੀਜ਼ਾਂ ਬਰੀਕੀ ਨਾਲ ਦੇਖਦੇ ਨੇ। ਇਹ ਤੇ ਆਉਣ ਵਾਲਾ ਟਾਈਮ ਦੱਸੇਗਾ, ਅਜੇ 2022 ਦੇ ਵਿੱਚ 7-8 ਮਹੀਨੇ ਦੇਖੋ ਕਿਹੜਾ ਕਿਹੜਾ ਕਿੱਧਰ ਕਿੱਧਰ ਜਾਂਦਾ, ਬਹੁਤ ਕੁਝ ਹੋਏਗਾ। ਪ੍ਰਗਟ ਸਿੰਘ ਨੇ, ਹਾਂਜੀ ਪ੍ਰਗਟ ਸਿੰਘ ਨੇ ਫਿਰ ਇੱਕ ਵਾਰੀ ਸਿਸਟਮ ਦੇ ਅਗੇਂਸਟ ਆਵਾਜ਼ ਉਠਾਈ ਆ, ਤੇ ਤੁਹਾਨੂੰ ਲੱਗਦਾ ਕਿ ਉਹ ਜਲਦੀ ਹੀ ਕਾਂਗਰਸ ਛੱਡਣਗੇ? ਦੇਖੋ ਪ੍ਰਗਟ ਸਿੰਘ ਨੇ ਤੇ ਜੇ ਉਹਨਾਂ ਦੀ ਗੱਲ ਕਰੀਏ ਉਹਨਾਂ ਨੇ ਸਿਸਟਮ ਦੇ ਅਗੇਂਸਟ ਜਿਹੜੀ ਆਪਣੀ ਆਵਾਜ਼ ਜਿਹੜੀ ਆ ਉਹ ਰਿਟਰਨ ਵੀ ਚੁੱਕਦੇ ਰਹੇ ਨੇ, ਲੈਟਰਸ ਵਗੈਰਾ ਵੀ ਦਿੰਦੇ ਰਹੇ ਨੇ, ਪਰ ਉਹ ਉਹੋ ਹੀ ਕਹਿੰਦਾ ਕਿ ਜੇ ਤੁਹਾਡਾ ਬਾਕੀ ਚੀਜ਼ਾਂ ਦੇ ਉੱਤੇ ਤੁਸੀਂ ਇਮੀਡੀਏਟਲੀ, ਉਹਨਾਂ ਨੇ ਇੱਕ ਜਿਹੜੀ ਆਪਾਂ ਕੱਲ ਵੀ ਗੱਲ ਕੀਤੀ ਸੀਗੀ ਕਿ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੇ ਬੱਚਿਆਂ ਨੂੰ ਨੌਕਰੀ ਦੇਣ ਦੀ, ਉਹਨਾਂ ਨੇ ਕਿਹਾ ਕਿ ਜੇ ਇਹ ਇਸ ਚੀਜ਼ ਦੇ ਉੱਤੇ ਵਿਲ ਪਾਰ ਰੱਖਦੇ ਨੇ ਇੰਪਲੀਮੈਂਟ ਇਹਨੂੰ ਕਰਨ ਵਾਸਤੇ, ਤੇ ਜਿਹੜੀਆਂ ਮੈਂ ਚਿੱਠੀਆਂ ਲਿਖੀਆਂ ਸੀ ਉਹਦੇ ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ, ਉਹ ਮੁੱਦੇ ਸੀਗੇ ਜਿਹਨਾਂ ਦੇ ਨਾਲ ਅਸੀਂ ਆਪਣੀ ਸਰਕਾਰ 2017 ਦੇ ਵਿੱਚ ਬਣਾਈ ਸੀਗੀ, ਤੇ ਤੁਸੀਂ ਉਹਨਾਂ ਵਾਸਤੇ ਕੰਮ ਕਿਉਂ ਨਹੀਂ ਕਰਦੇ? ਚੀਜ਼ਾਂ ਲੋਕਾਂ ਦੇ ਮੁੱਦੇ ਨੇ ਜਿਹਨਾਂ ਦੇ, ਕਿਉਂਕਿ ਉਹ ਉਹਨਾਂ ਚੀਜ਼ਾਂ ਦੇ ਸਿਰ ਤੇ ਅਸੀਂ ਸਰਕਾਰ ਬਣਾਈ ਸੀ, ਉਹ ਮੁੱਦੇ ਹੱਲ ਨਹੀਂ ਹੋਏ, ਹੁਣ ਤੁਸੀਂ ਦੁਬਾਰਾ ਲੋਕਾਂ ਦੇ ਵਿੱਚ ਕਿਉਂ ਕਿਵੇਂ ਜਾਓਗੇ, ਕਿੱਦਾਂ ਜਾਓਗੇ? ਔਰ ਲੋਕਾਂ ਦਾ ਵਿਰੋਧ ਹੋ ਰਿਹਾ, ਲੋਕ ਵਿਰੋਧ ਕਰ ਰਹੇ ਨੇ, ਸਿਆਸੀ ਲੋਕਾਂ ਦਾ ਅਵੇਅਰ ਬਹੁਤ ਹੋ ਗਏ ਨੇ, ਕਿਸਾਨ ਅੰਦੋਲਨ ਨੇ ਬਹੁਤ ਚੀਜ਼ਾਂ ਲੋਕਾਂ ਦੇ ਜ਼ਿਹਨ ਵਿੱਚ ਪਾ ਦਿੱਤੀਆਂ, ਲੋਕਾਂ ਦਾ ਮਾਇੰਡ ਖੋਲ ਦਿੱਤਾ, ਦਿਮਾਗ ਖੋਲ ਦਿੱਤਾ, ਲੋਕਾਂ ਨੂੰ ਅਵੇਅਰ ਕਰ ਦਿੱਤਾ, ਲੋਕ ਕੁਐਸਚਨਿੰਗ ਕਰ ਰਹੇ ਨੇ, ਲੋਕ ਸਿਆਸੀ ਲੋਕਾਂ ਨੂੰ ਨਹੀਂ ਐਂਟਰ ਕਰਨ ਦੇ ਰਹੇ, ਉਹ ਇਹ ਸਮਝਦਾ, ਉਹ ਵਾਰ ਵਾਰ ਕਹਿ ਰਿਹਾ ਕਿ ਅਸੀਂ ਲੋਕਾਂ 'ਚ ਜਾਣਾ ਕਿੱਦਾਂ ਹੈ, ਅਸੀਂ ਲੋਕਾਂ 'ਚ ਜਾਣਾ ਕਿੱਦਾਂ, ਤੇ ਉਹ ਕਹਿੰਦਾ ਕਹਿੰਦਾ ਮੈਂ ਇਹ ਤੇ ਕਦੀ ਨਹੀਂ ਹੋ ਸਕਦਾ ਹੈਗਾ ਕਿ ਮੈਂ ਸੱਚ ਨਾ ਬੋਲਾਂ। ਅਸਲ ਦੇ ਵਿੱਚ ਜਿਹੜੇ ਪਲੇਅਰਸ ਹੁੰਦੇ ਨੇ ਇਹਨਾਂ ਦਾ ਇੱਕ ਆਪਣਾ ਸਿਸਟਮ ਹੁੰਦਾ, ਇਹ ਟੀਮ ਵਰਕ ਦੇ ਵਿੱਚ ਚੱਲਦੇ ਨੇ ਕਿਉਂਕਿ ਇਕੱਲਾ ਬੰਦਾ ਨਹੀਂ ਖੇਲ ਸਕਦਾ, ਹਨਾ, ਤੁਸੀਂ ਹਾਕੀ ਹੋ ਗਈ, ਫੁੱਟਬਾਲ ਹੋ ਗਿਆ, ਇਹ ਟੀਮ ਵਰਕ ਹੈਗਾ ਆ, ਜੇ ਤੁਸੀਂ ਕ੍ਰਿਕਟ ਵੀ ਦੇਖੋ ਇਹ ਵੀ ਟੀਮ ਵਰਕ ਹੈ। ਉਹ ਲੋਕ ਜਿਹੜੇ ਨੇ ਉਹਨਾਂ ਦੀ ਸੋਚ ਜਿਹੜੀ ਆ, ਜਿਹਨਾਂ ਨੇ 15-15-20 ਸਾਲ ਖੇਲਿਆ, ਉਹਨੂੰ ਟੀਮ ਵਰਕ ਦੇ ਵਿੱਚ ਟੀਮ ਦੇ ਨਾਲ ਕੰਮ ਕਰਨਾ ਆਉਂਦਾ। ਜੇ ਪ੍ਰਗਟ ਸਿੰਘ ਨੂੰ ਕਹੀਏ ਤੇ ਇਹਨੇ ਬਹੁਤ ਲੰਬਾ ਸਮਾਂ ਜਿਹੜਾ ਹੈ ਉਹ ਕਪਤਾਨੀ ਕੀਤੀ ਆ, ਜਦੋਂ ਤੁਸੀਂ ਲੰਬਾ ਸਮਾਂ ਕਪਤਾਨੀ ਕਰਦੇ ਹੋ ਤਾਂ ਤੁਹਾਨੂੰ ਉਹ ਬੰਦੇ ਬੱਚੇ ਜਿਹੜੇ ਨੀਚੇ ਉਹਦੇ ਖੇਡਦੇ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਸਿਸਟਮ ਨੂੰ ਜਿਹੜਾ ਹੈ ਪੂਰਾ ਬੰਦੇ ਨੂੰ ਨਾਲ ਲੈ ਕੇ ਚੱਲਣ ਦੀ ਇਹ ਬਹੁਤ ਵਧੀਆ ਵਿਉਂਤਬੰਦੀ ਆਈ ਹੋਈ ਹੁੰਦੀ ਹੈ। ਤਾਂ ਉਸ ਹਿਸਾਬ ਦੇ ਨਾਲ ਬੋਲਦਾ, ਹੋ ਸਕਦਾ ਹੈ ਕੋਈ ਇਹਦੇ ਵਿੱਚ ਦੋ ਰਾਏ ਨਹੀਂ, ਕਿਉਂਕਿ ਜਿਹੜੇ ਕੰਮ ਕਰਨਾ ਚਾਹੁੰਦੇ ਨੇ ਇਮਾਨਦਾਰੀ ਨਾਲ, ਉਹਨਾਂ ਨੂੰ ਕੋਈ ਉਹੋ ਜਿਹਾ ਪਲੇਟਫਾਰਮ ਚਾਹੀਦਾ ਹੈ, ਉਹਨਾਂ ਨੂੰ ਉਹ ਚਾਹੁੰਦੇ ਨੇ ਕਿ ਅਸੀਂ ਕੰਮ ਕਰੀਏ, ਤੇ ਜੇ ਕੰਮ ਨਹੀਂ ਕਰਦੇ ਤੇ ਫਿਰ ਕੋਈ ਬੰਦੇ ਨੂੰ ਇਰੀਟੇਸ਼ਨ ਵੀ ਹੁੰਦੀ ਹੈ, ਫਰਸਟ੍ਰੇਸ਼ਨ ਵੀ ਹੁੰਦੀ ਹੈ। ਬਿਲਕੁਲ
हाँ जी, चीज ते बन प्रभजोत जी, जाती। केंद्र सरकार ने कोरोना दे नाल मरन वाले लोगों नूं उन्हां दे परिवारां नूं 4-4 लाख रुपया पहले देने का वादा किया सी, ते हुण इनकार कर दिता, इहदे बारे की कहना चाहोगे? देखो बहुत लोगों की डेथ हो चुकी है कोरोना के नाल, जिहड़े कल्ले बच्चे रह गए ने उन्हां दी इन्हां ने जिम्मेवारी ली हैगी आ। हुण इह कहिंदे ने कि असीं कोई भी आर्थिक मदद नहीं दे सकते हैगे। क्यों नहीं दे जी सकते? हर बंदे ने टैक्स दिता होया, हर बंदा टैक्स दे रहा हैगा। की तुहानूं पार्लियामेंट बनाउणी बहुत जरूरी सी? की तुहानूं प्राइम बिल्कुल मिनिस्टर हाउस बनाउणी इस महामारी दे विच, जदों जिहड़ा देश है वो जूझ रहा है, लोग इन्ने परेशान ने, लोगों के कोल नौकरियां नहीं ने, आर्थिक मंदी इन्नी आई हुई है, तो तुसी वो चीजां बनाउन दा की मतलब हैगा? हाँ इहदा जी, मतलब लोग टैक्स दे के भुल जाण के सानू कोई सहूलत भी मिलनी है, जो कुछ करना इन्हां ने सियासी लोग जिहड़े ने उन्हां वास्ते असीं टैक्स दे रहे हैं, क्यों असीं देईए टैक्स? जे सानू सहूलत नहीं मिलदी ते असीं इन्हां नूं थोड़ी टैक्स देवांगे कि अपनी मनमर्जियां करन, ते जदों असीं तकलीफ दे विच होईए ते साडी कोई बाह ही नहीं फड़े। हुण 4 लाख रुपया जे एक बंदे नूं देना, की तकलीफ हैगी है सरकार नूं देण दी? बंद करेगा, हाँ जी क्योंकि ये हाँ जी, सारे कि ही उन्होंने लोग वाले होल्ड प्रभावित ते कर पाया जा देंगे। सकता है, जेहड़ा बिल्कुल पार्लियामेंट हाउस बन रहा है जां होर कोई वड्डे प्रोजेक्ट्स जड़े ने उन्हां नूं होल्ड ते करके, ते जेहड़ा ये पीड़ित लोग ने उन्हां नूं कुछ ना कुछ माली मदद जेहड़ी है वो जरूर करनी चाहिए है। बिल्कुल, देश नूं पैरां सिर लियाउणा बहुत जरूरी है। लोकां दे कोल पैसा आएगा, मार्केट दे विच जाएगा, लोकां नूं माली मदद मिलेगी, तां ही अर्थचारा जिहड़ा है वो हाँ जी दोबारा लीह दे बिल्कुल उत्ते आएगा। ते मैनूं नहीं लगदा कि सरकार दा कहना भी जायज है, मतलब कहन तों पहलां भी सोचना चाहीदा सी। लोक टैक्स पे करदे ने, हर इक डब्बी, तिलां दी डब्बी भी खरीददे ने, ब्लेड भी खरीददे ने, उहदे ते भी टैक्स दे रहे ने। फिर उहनां नूं हाँ जी, और औखे बिल्कुल टाइम ये बहुत मदद मिल। ज्यादा जरूरी है प्रभजोत जी, कि लोगों नू इस तरह फाइनेंशियल हेल्प इस करके भी जरूरी है कि देश की जिहड़ी अर्थव्यवस्था इस टाइम ते कोविड करके हो गई है उहनू वापस इकोनॉमी नू दोबारा अपनी लीह ते लियाउण वास्ते सरकार नू जरूर चाहीदा कि रिवाइव लोगों दी हाँ जी फाइनेंशियल हेल्प जरूर करे। हाँ जी, करने ते प्रभजोत वास्ते जी बहुत हाँ जी जरूरी है। बिल्कुल बहुत बहुत धन्यवाद तुहाडा, तुसीं खबरां दे नाल साडे नाल सांझ पाई, ते असीं फिर अपने स्रोतों दे रूबरू फिर दोबारा होवांगे। बहुत बहुत शुक्रिया। थैंक यू जी, मेहरबानी। हाँ जी, सो ये सन जी प्रभजोत कौर ढिल्लों जी, जिन्हां ने साडे नाल मोहाली तों सांझ पाई सी ते मुख खबरां ते कीती साडे नाल चर्चा, ते तुसीं सारयां ने मैसेजेस कीते साडे नाल, कैलाश कौर जी, चंजीत कौर जी, सुखबीर सिंह जी, बहुत बहुत धन्यवाद तुहाडा सारयां दा, कालरा करनैल जी, ते तुसीं इस वीडियो नूं लाइक करके शेयर जरूर कर देना आप अपनी पोल ते। हुण मैनूं भी दवो इजाजत, ते तुसीं सुनते रहो सांझ।